ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਦੀਪਕ ਬਾਈ। ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਜਿਵੇਂ ਜਿਵੇਂ ਕੁਦਰਤ ਦੇ ਕੰਮ ਕਰਾਂਗੇ ਉਵੇਂ ਉਵੇਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ। ਤਾਂ ਆਸੇ-ਪਾਸੇ ਸਾਡੇ ਕਚਹਿਰੀ ਦੇ ਵਿੱਚ ਕੰਟੀਨ ਦੇ ਨੇੜੇ ਖੱਡਾ ਹੋ ਗਿਆ। ਮੀਂਹ ਕਰਕੇ ਲਾ ਲਓ ਚਾਹੇ ਜਿਵੇਂ ਮਰਜ਼ੀ ਲਾ ਲਓ, ਉੱਥੇ ਖੱਡਾ ਤੇ ਦਰਵੇਸ਼ ਬਹਿ ਜਾਂਦੇ ਆ ਜਿੱਥੇ ਉਹ ਪੱਟ ਦਿੰਦੇ ਆ ਜਗ੍ਹਾ ਨੂੰ, ਪੱਟ ਕੇ ਨਾ ਉੱਥੇ ਠੰਡੀ ਜਗ੍ਹਾ 'ਚ ਬਹਿਣ ਦੀ ਕੋਸ਼ਿਸ਼ ਕਰਦੇ ਆ। ਚਲੋ ਉਹਨਾਂ ਨੂੰ ਸੈਸ ਮਿਲਦੀ ਹੈ ਤਾਂ ਉਹ ਪੱਟ ਦਿੰਦੇ ਆ। ਤੇ ਸਾਡਾ ਕੀ ਫਰਜ਼ ਬਣਦਾ ਵੀ ਆਸੇ-ਪਾਸੇ ਜੋ ਵੀ ਖੱਡਾ ਖੇਰਾ ਹੈਗਾ ਇਹਨੂੰ ਭਰੀਏ। ਉੱਤੋਂ ਦੀ ਆਪਾਂ ਦੁਰਮਟ ਮਾਰ ਦਾਂਗੇ ਵੀ ਦੁਬਾਰੇ ਉਹਨਾਂ ਨੂੰ ਜਲਦੀ ਜਲਦੀ ਪੱਟਿਆ ਨਾ ਜਾਵੇ। ਇਸ ਵਾਸਤੇ ਆਪਾਂ ਐਫਰਟ ਕਰੀ ਜਾਂਦੇ ਹਾਂ। ਲੋ ਜਨਾਬ, ਬਾਲਟੀ ਲਿਆਂਦੀ, ਜੋ ਹੈਗਾ ਕਈ ਕੋਈ ਦਾ ਪ੍ਰਬੰਧ ਕਰਕੇ ਲਿਆਂਦਾ ਤੇ ਆਪਾਂ ਇੱਥੋਂ ਮਿੱਟੀ ਪੱਟ ਕੇ ਉਸ ਖੱਡਿਆਂ ਦੇ ਵਿੱਚ ਸਿੱਟ ਕੇ ਉੱਤੋਂ ਦੀ ਖੱਡਾ ਪੂਰ ਦੇਣਾ। ਜਦੋਂ ਬਾਅਦ 'ਚ ਪੱਟਣਗੇ ਆਪਾਂ ਫੇਰ ਪੂਰ ਦਾਂਗੇ, ਉਹ ਫੇਰ ਕਦੇ ਪੱਟਣਗੇ ਆਪਾਂ ਫੇਰ ਪੂਰ ਦਾਂਗੇ। ਕਹਾਣੀ ਇਹ ਵੀ ਆਪਾਂ ਕਿਸੇ ਦਾ ਨੁਕਸਾਨ ਨਹੀਂ ਹੋਣ ਦੇਣਾ। ਮੰਨ ਲਓ ਕਿਸੇ ਕੰਧ ਦੇ ਪਿੱਛੇ ਇੱਕ ਦਰਵੇਸ਼ਾਂ ਨੇ ਖੱਡਾ ਪੱਟਤਾ, ਹੁਣ ਉਹ ਕੰਧ ਦੇ ਪਿੱਛੇ ਪਾਣੀ ਖੜੂਗਾ ਤਾਂ ਸਲਾਬ ਆਊਗੀ ਤਾਂ ਅਗਲਾ ਆਪਾਂ ਨੂੰ ਤਾਂ ਓਬਜੈਕਸ਼ਨ ਕਰੂਗਾ ਨਾ, ਆਪਾਂ ਨੂੰ ਤਾਂ ਕਹੂਗਾ ਹੀ ਵੀ ਯਾਰ ਦੀਪਕ ਯਾਰ ਆਹ ਕੀ ਹੋ ਗਿਆ, ਐਂ ਫਲਾਣਾ ਵੀ ਇੱਥੇ ਤੇਰੇ ਕੋਲੇ ਬੈਠੇ ਰਹਿੰਦੇ ਤੇ ਇਹਨਾਂ ਨੇ ਨੁਕਸਾਨ ਕਰਤਾ। ਚਲੋ ਆਪਾਂ ਨੁਕਸਾਨ ਹੋਣ ਤੋਂ ਬਚਾਉਣਾ ਉਹਨਾਂ ਦਾ, ਤੇ ਮਿੱਟੀ ਸਿੱਟ ਕੇ ਉੱਤੇ ਪਾ ਦਾਂਗੇ ਆਪਾਂ ਕੋਈ ਮਾੜਾ ਮੋਟਾ ਕੋਈ ਵਿੱਚ ਬਜਰੀ ਪਾ ਕੇ ਉੱਤੋਂ ਦੀ ਦੁਰਮਟ ਨਾਲ ਦੇਣਾ ਪੁੱਟ। ਦੁਰਮਟ ਤੁਹਾਡੇ ਭਰਾ ਕੋਲੇ ਹੈਗਾ ਤਾਂ ਕਿ ਕਿਸ ਦਾ ਨੁਕਸਾਨ ਨਾ ਹੋਵੇ। ਤੇ ਵੀਰ ਮੇਰੇ ਭਰਾਵੋ, ਆਹ ਕੁਦਰਤ ਨੂੰ ਸੰਭਾਲ ਲਓ ਭਰਾਓ। ਕੁਦਰਤ ਦੇ ਜੀਵ ਜੰਤੂਆਂ ਨੂੰ, ਕੁਦਰਤ ਦੇ ਪਾਣੀ ਨੂੰ ਲਾ ਲਓ, ਮਿੱਟੀ ਨੂੰ ਲਾ ਲਓ, ਸੌ ਕੁਛ ਹੈ, ਪੰਛੀਆਂ ਨੂੰ, ਕੁਦਰਤ ਦੇ ਜੀਵਾਂ ਨੂੰ ਬਚਾਓ ਭਰਾਵਾ। ਕੁਦਰਤ ਦੀ ਸਾਂਭ ਸੰਭਾਲ ਕਰੋ। ਸਭ ਤੋਂ ਵੱਡੀ ਸੇਵਾ ਇਹ, ਸਭ ਤੋਂ ਵੱਡਾ ਆਨੰਦ ਹੈ। ਲਓ ਜੀ, ਆਪਾਂ ਨਾਲ ਨਾਲ ਪ੍ਰਮਾਤਮਾ ਨੂੰ ਨਾਮ ਯਾਦ ਕਰਦੇ ਹੋਏ ਨਾਲ ਨਾਲ ਸੁਣ ਕੇ ਬਾਬੇ ਦੇ ਭਜਨ ਚਾਹੇ ਗਾਣੇ ਜੋ ਵੀ ਆਪਣੇ ਮਨ ਨੂੰ ਚੰਗਾ ਲੱਗਦਾ, ਗਾਣੇ ਵੀ ਇਸ ਤਰ੍ਹਾਂ ਦੇ ਲਾ ਕੇ ਉਹਨੂੰ ਜੇ ਸੁਣਾਂਗੇ ਵੀ ਤਾਂ ਬਸ ਯਾਦ ਉਹਨੂੰ, ਬੋਲ ਆਹ ਗਾਣਿਆਂ ਵਾਲੇ ਯਾਦ ਉਸ ਦੀ, ਅਕਾਲ ਪੁਰਖ ਦੀ ਯਾਦ। ਗਾਣੇ ਇੱਧਰ ਦੇ ਉਹ ਲੱਗਦਾ ਦੇਖਣ 'ਚ ਵੀ ਇਹ ਗਾਣੇ ਸੁਣੀ ਜਾਂਦਾ ਤੇ ਪਰ ਅੰਦਰੋਂ ਭਾਵਨਾ ਤਾਂ ਉਹਦੇ ਨਾਲ ਜੁੜੀ ਹੁੰਦੀ ਹੈ ਨਾ। ਚਲੋ ਇਹ ਦੁਨੀਆਦਾਰੀ ਹੈ, ਜੋ ਮਰਜ਼ੀ ਸੋਚੇ, ਆਪਾਂ ਚੰਗਾ ਹੀ ਸੋਚਣਾ ਬਾਬਾ, ਚੰਗਾ ਹੀ ਕਰਨਾ ਤੇ ਮਾਲਕ ਚੰਗਾ ਹੀ ਕਰਵਾਵੇ। ਤੇ ਇਹਦੇ ਨਾਲ ਨਾਲ ਸੁਣ, ਮੈਂ ਨਾਲ ਨਾਲ ਵਲੋਗ ਤਾਂ ਦਿਖਾਉਂਦਾ ਰਹਿੰਦਾ। ਕਈ ਬੰਦਿਆਂ ਦੇ ਨਾ ਮਨ 'ਚ ਸ਼ੰਕਾ ਹੈ, ਮਨ 'ਚ ਸ਼ੰਕਾ ਜੀ ਹੁੰਦੀ ਹੈ ਉਹਨਾਂ ਦੇ ਵੀ ਇਹ ਯਾਰ ਇਕੱਲੀਆਂ ਗੱਲਾਂ ਹੀ ਮਾਰੀ ਜਾਂਦਾ। ਪਰ ਬਾਬਾ ਕਹਿੰਦਾ ਵੀ ਜੇ ਕਿਹਾ ਤਾਂ ਕਰ। ਤੇ ਮੈਂ ਪਹਿਲੇ ਵਲੋਗ 'ਚ ਕਿਹਾ ਸੀ ਵੀ ਇੱਥੇ ਮਿੱਟੀ ਪਾ ਕੇ ਆਪਾਂ ਇਹਨੂੰ ਪੂਰਾਂਗੇ ਤੇ ਫਿਰ ਹੁਣ ਕਰਨਾ ਵੀ ਸਾਡਾ ਹੀ ਫਰਜ਼ ਬਣਦਾ ਨਾ, ਤੇ ਕਰਵਾਉਣਾ ਉਹ ਬਾਬੇ ਦਾ। ਬਲ ਬਾਬਾ ਦਿੰਦਾ, ਕਰਨਾ ਬੰਦੇ ਨੇ ਹੁੰਦਾ, ਇਹ ਸਭ ਨੂੰ ਪਤਾ ਹੈ। ਬਾਬਾ ਬਲ ਦਿੰਦਾ, ਕਰਨਾ ਬੰਦੇ ਨੇ ਹੁੰਦਾ। ਤਾਂ ਆਪਾਂ ਬਲ ਲੈ ਕੇ ਪ੍ਰਮਾਤਮਾ ਤੋਂ ਬੋਲ ਸੀਆ ਪਤੀ ਰਾਮਚੰਦਰ ਕੀ ਜੈ, ਤੇ ਆਪਦੇ ਕਾਰਜ ਨੂੰ ਅੱਗੇ ਵਧਾਈਏ। ਤੇ ਲਓ ਜੀ, ਤੁਹਾਨੂੰ ਇੱਥੇ ਦਿਖਾਈਏ ਕੁਦਰਤ ਦਾ ਕ੍ਰਿਸ਼ਮਾ। ਲਓ ਆਹ ਦੇਖੋ ਨਜ਼ਾਰੇ ਆਉਂਦੇ ਨਾ, ਠੰਡਾ ਮਾਹੌਲ ਹੈ ਇੱਥੇ, ਐਂ ਨਜ਼ਾਰੇਦਾਰ। ਮੈਂ ਕਹਿੰਦਾ ਇਕਾਂਤ, ਜਿਹਨੂੰ ਬਾਬਾ ਕਹਿੰਦਾ ਸੀ ਨਾ ਸਮਾਧੀ ਲਾਉਣ ਨੂੰ ਜੀ ਕਰਦਾ ਹੈ। ਪਰ ਸਮਾਧੀਆਂ ਵੀ ਲਾਉਣੀਆਂ ਚਾਹੀਦੀਆਂ, ਇਸ 'ਚ ਵੀ ਕੋਈ ਉਹ ਨਹੀਂ। ਪਰਮਾਤਮਾ ਦੇ ਕਾਰਜ ਵੀ ਕਰਨੇ ਚਾਹੀਦੇ ਆ, ਕੁਦਰਤ ਦੇ ਕਾਰਜ ਵੀ ਕਰਨੇ ਚਾਹੀਦੇ ਆ, ਸਾਰੇ ਰੰਗ ਜ਼ਿੰਦਗੀ ਦੇ ਮੰਨਣੇ ਚਾਹੀਦੇ ਆ। ਪਰ ਥੋੜ੍ਹਾ ਜਿਹਾ ਚੰਗੇ ਕੰਮ ਜੇ ਆਪਾਂ ਜ਼ਿਆਦਾ ਕਰਾਂਗੇ ਤਾਂ ਮਨ 'ਚ ਇੱਕ ਮਨ ਨੂੰ ਬਲ ਮਿਲਦਾ ਵੀ ਪਰਮਾਤਮਾ ਨੇ ਇਹ ਚੰਗੇ ਕਾਰਜ ਸਾਡੇ ਹੱਥੋਂ ਕਰਵਾਏ ਹੈ। ਇਹੀ ਬਲ ਆਪਾਂ ਨੂੰ ਅੱਗੇ ਲੈ ਕੇ ਜਾਂਦਾ। ਆਹ ਕਿਸ਼ਤੀ ਪਈ ਹੈ, ਕਿਸੇ ਟਾਈਮ ਦੇਖੋ ਚੱਲਦੀ ਹੋਊਗੀ, ਅੱਜ ਕੀ ਹਾਲ ਹੋਇਆ ਪਿਆ। ਤੇ ਇਹਦਾ ਪਰਪਸ ਉਦੋਂ ਤੱਕ ਹੀ ਸੀ ਜਦੋਂ ਇਹ ਚੱਲਦੀ ਸੀ, ਉਦੋਂ ਬਹੁਤ ਵਧੀਆ ਕੰਮ ਕਰੀ ਜਾਂਦੀ ਸੀ। ਐਂ ਸਾਡਾ ਸਰੀਰ ਹੈ, ਜਦੋਂ ਇਹ ਚੱਲਦਾ ਤੇ ਇਹ ਤੋਂ ਚੰਗੇ ਕੰਮ ਲੈ ਲਓ, ਬਾਅਦ 'ਚ ਤਾਂ ਕਬਾੜ ਹੀ ਬਣ ਜਾਣਾ ਬਾਬਾ, ਬਾਅਦ 'ਚ ਤਾਂ ਰਾਖ ਹੀ ਹੋਏ ਨੇ। ਚਾਹੇ ਕੋਈ ਰਾਜੇ ਦਾ ਚਾਹੇ ਕੋਈ ਰੰਕ ਦਾ, ਇਹ ਬਾਅਦ 'ਚ ਸਵਾਹ ਹੀ ਹੋਣਾ। ਆਹ ਕਿਸ਼ਤੀਆਂ ਵਾਂਗੂ ਨਾ ਕਿਸੇ ਨੇ ਪੁੱਛਣਾ ਨਹੀਂ ਬਾਅਦ 'ਚ ਇਹਨੂੰ। ਹੁਣ ਸਾਡਾ ਸਰੀਰ ਸਹੀ ਕੰਮ ਕਰੀ ਜਾਂਦਾ ਤੇ ਇਸ ਤੋਂ ਚੰਗੇ ਕੰਮ ਕਰ ਲਈਏ। ਨਹੀਂ ਤਾਂ ਆਹ ਪਈਆਂ ਨਾ ਜਿਵੇਂ ਕਿਸ਼ਤੀਆਂ, ਉਹ ਲਾਈਆਂ ਪਈਆਂ ਖੂੰਜੇ 'ਚ, ਤੇ ਮਤਲਬ ਕੋਈ ਕਬਾੜੀਆ ਵੀ ਨਹੀਂ ਇਹਨੂੰ ਪੁੱਛਣ ਆਉਂਦਾ ਪਿਆ। ਕਿ ਆਪਾਂ ਚੰਗੇ ਕੰਮ ਕਰੀਏ, ਚੰਗੇ ਕੰਮ ਕਰਦੇ ਕਰਦੇ ਪਰਮਾਤਮਾ ਦਾ ਨਾਮ ਲੈਂਦੇ ਲੈਂਦੇ ਆਪਾਂ ਕਰੀਏ ਕਾਰਜ, ਕੁਦਰਤ ਦੇ ਕਾਰਜ। ਹੋਰ ਜੀ ਵਕੀਲ ਸਾਹਿਬ, ਲੈਂਦੇ ਆ ਬਾਊ ਜੀ ਦੀ ਇੰਟਰਵਿਊ ਵਕੀਲ ਸਾਹਿਬ ਦੀ। ਜੈ ਸ਼੍ਰੀ ਰਾਮ। ਜੈ ਰਾਮ ਜੀ ਕੀ। ਬਾਊ ਜੀ ਆ ਰਹੇ ਹੋ ਵਲੋਗ 'ਚ, ਸ਼ੁਭ ਨਾਮ ਬਤਾਓ ਆਪਣਾ। ਕੁਲਦੀਪ ਸਿੰਘ। ਹਾਂਜੀ, ਕੁਲਦੀਪ ਸਿੰਘ ਜੀ। ਕੁਲਦੀਪ ਸਿੰਘ। ਪਿੰਡ ਕਿਹੜਾ ਵੀਰੇ? ਸ਼ੇਖਪੁਰਾ ਜੀ। ਸ਼ੇਖਪੁਰਾ ਪਿੰਡ ਹੈ। ਲਾਅ ਕਰ ਲਈ? ਚੱਲ ਰਹੀ ਹੈ। ਚੱਲ ਰਹੀ ਹੈ, ਤਾਂ ਹੀ ਉਹ ਡਰੈਸ ਹੀ ਦੱਸੀ ਜਾਂਦੀ ਹੈ ਭਰਾ ਦੀ ਮੇਰੇ ਦੀ। ਲਾਅ ਦੇ ਸਟੂਡੈਂਟ ਹੈ। ਕਿਹੜੇ ਈਅਰ 'ਚੋਂ? ਮੇਰਾ ਸੈਕੰਡ ਈਅਰ। ਸੈਕਿੰਡ ਈਅਰ। ਚਲੋ ਭਰਾ ਮੇਰਾ ਜਲਦੀ ਜਲਦੀ ਵਕੀਲ ਬਣ ਕੇ ਆਵੇ, ਸਾਡੀ ਇਹ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈ। ਬਸ ਜਲਦੀ ਤਾਂ ਕੀ ਹੋਇਆ, ਅਗਲੇ ਸੈਕਿੰਡ ਈਅਰ ਹੈ, ਥਰਡ ਈਅਰ ਆ ਗਿਆ, ਸਾਲ ਡੇਢ ਸਾਲ ਬਾਅਦ ਬਸ ਆ ਜਾਣਗੇ, ਇਹਨਾਂ ਦੀ ਵੀ ਹੋ ਜੂ ਐਂਟਰੀ। ਤੇ ਚਲੋ ਜੀ, ਦਿੰਦੇ ਇਹਨਾਂ ਨੂੰ ਸ਼ੁਭ ਕਾਮਨਾਵਾਂ। ਭਰਾ ਮੇਰਾ ਵਧੀਆ ਨੰਬਰਾਂ ਨਾਲ ਪਾਸ ਹੋਵੇ ਤੇ ਲਵੇ ਨਜ਼ਾਰੇ। ਬੋਲ ਸੀਆ ਪਤੀ ਰਾਮਚੰਦਰ ਕੀ ਜੈ। ਨਾਮ ਕੁਲਦੀਪ ਸਿੰਘ, ਪਿੰਡ ਸ਼ੇਖਪੁਰਾ।
ਸ਼ੇਖਪੁਰਾ। ਚਲੋ ਜੀ ਥੈਂਕ ਯੂ ਸਰ। ਤੇ ਚਲੀਏ ਆਪਾਂ ਆਪਦਾ ਕਰੀਏ ਕਾਰੋਬਾਰ। ਸਾਡੀ ਰੱਬ ਨੇ ਡਿਊਟੀ ਲਾਈ ਹੈ ਕਚਹਿਰੀਆਂ 'ਚੋਂ ਗੰਦ ਚੱਕਣ ਦੀ। ਜੈ ਸ਼੍ਰੀ ਰਾਮ।